अस्सलाम वालेकुम जनाब। माशाल्लाह मंडी गुजरा वाला भी मंडी लगन लगी हूँ नवी, इंशाल्लाह हर मंगल दी मंगल लगती असी तुम विजिट करवावे जनाब। उत्थे भी घोड़े की मंडी लगन लगी, बड़ी अच्छी गल है। तो यह भी जानवर जेडे थे गुजरात मंडी के जनाब असी विजिट कर रहे हैं, पहुँचे तो लेट हाँ। तो यह भी घोड़ी जी फॉर सेल ने, जिन्हें जना जानवर तुम दिखा रहे हैं ये सारे फॉर सेल ने जनाब। की हाल जी? ठीक ठाक जी, फर्स्ट क्लास। बस शुक्र है यार, सफर ही बड़ा ਪਹੁੰਚ ਜਾਂਦੇ ਹੋ ਤੇ ਸਫਰ ਚੁੱਕ ਹੈ ਯਾਰ ਚੁੱਕ ਹੈ ਯਾਰ ਇੱਕ ਹਫਤਾ ਉੱਥੇ ਗੁਜ਼ਾਰ ਆਏ ਹੋ ਰੇਤ ਵਿੱਚ ਰੇਤ ਹੈ ਤੇ ਉੱਧਰ ਵੀ ਮੁੱਲ ਸੁਣ ਲਏ ਨੇ 8 ਲੱਖ ਤੇ 15 ਲੱਖ ਤੇ 12 ਲੱਖ ਕਿੰਨੇ ਕਿੰਨੇ ਦੇ ਰਹੇ ਇਹ ਤਾਂ ਪਚਵੰਜਾ ਹਜ਼ਾਰ ਪੰਤਾਲੀ ਦਾ
ਉੱਤੇ ਪੈਣ ਵਾਲੀ 90,000 ਰੁਪਏ ਹਾਂ ਫਾਈਨਲ 75 ਫਾਈਨਲ ਹੈ ਜੀ ਘੋੜੀ ਹੈਗੀ ਜੇ ਜ਼ਰਾ ਤੁਹਾਨੂੰ ਦਿਖਾਉਂਦੇ ਹਾਂ ਜ਼ਿਆਦਾ ਥੱਲੇ ਅਤੇ 75 ਦੀ ਫਾਈਨਲ ਜੀ ਮੁੱਲ 90,000 ਲਓ ਜੀ 75,000 ਦੀ ਜਨਾਬ ਫਾਈਨਲ ਹੈ ਅਤੇ ਮੁੱਲ 90,000 ਹੈ ਅਤੇ ਘੋੜੀ ਜਿਹੜੀ ਮਾਸ਼ਾ ਅੱਲਾ ਸੋਹਣੀ ਘੋੜੀ ਹੈ ਖੂਬਸੂਰਤ ਗੱਬਣ ਘੋੜੀ ਜੇ ਤੁਹਾਨੂੰ ਪਿੱਛੋਂ ਵੀ ਵਿਖਾ ਦਈਏ ਅਤੇ ਮਾਸ਼ਾ ਅੱਲਾ ਵਜੂਦ ਅੱਛੇ ਦੀ ਘੋੜੀ ਅਤੇ 75,000 ਰੁਪਇਆ ਜਨਾਬ ਇਹਦੀ ਉਸ ਤੋਂ ਬਾਅਦ ਇਹਦਾ 55 ਲਓ ਜੀ ਇਹਦਾ 45,000 ਰੁਪਇਆ ਫਾਈਨਲ ਅਤੇ ਉਮਰ ਕਿੰਨੀ ਇਹਦੀ ਬੱਚਾ ਛੋਟੀ ਇੱਕ ਉੱਤੇ ਦੇਸੀ ਬਛੇਰੀ ਖਲੀ ਹੈ ਜੀ ਇਹ ਵਾਲੀ ਪਿਓਰ ਦੇਸੀ ਹੈਗੀ ਇਹਦੇ ਕਿੰਨੇ ਪੈਸੇ ਇਹਦਾ 65,000 ਕਿੰਨੇ ਮਹੀਨੇ ਦੀ ਇਹਦਾ ਜੀ 65,000 ਰੁਪਏ ਇਹਦੇ 'ਚ ਵੀ ਪਿਆਰ ਮੁਹੱਬਤ ਹੋ ਜਾਏਗੀ ਜਨਾਬ ਅਤੇ ਇਹ ਸਾਵੇ ਦੇ ਇਹ ਸਾਵੇ ਦੇ ਲਓ ਜੀ ਇਹ ਰੇਹੜੇ ਦੇ ਵਿੱਚ ਲੱਗਿਆ ਲਗਾ ਜੁੱਪਿਆ ਜੁਪਾਇਆ ਵੇਚਣਾ ਹੀ ਕਿਵੇਂ ਜੁੱਪਾ ਜੁਪਾਇਆ ਅੱਛਾ ਅਤੇ ਕਿੰਨੇ ਪੈਸੇ ਜੀ ਇਹਦੇ ਜੁੱਪੇ ਜੁਪਾ ਜੁੱਪੇ ਜੁਪਾਏ ਦਾ ਖਾਲੀ ਘੋੜੇ ਦਾ ਖਾਲੀ ਘੋੜੇ ਦਾ ਘੋੜਾ ਉਮਰ ਕੀ ਹੈ ਅਤੇ ਨਸਲ ਕਿਹੜੀ ਹੈਗੀ ਜੀ ਨਸਲ ਘੋੜਾ ਤੁਸੀਂ ਦੇਖੋ ₹3,00,000 ਰੁਪਏ ਦਾ ਨੰਬਰ ਦਿਓ ਕੋਈ ਉਹ ਘੋੜੇ ਦੇ ਕੋਲੋਂ ਖਲੋ ਕੇ ਬੋਲੋ ਜੀ 0331 63 54 8 41 ਕੀ ਨਾਮ ਕੀ ਤੁਹਾਡਾ ਖੈਬਰ ਖਾਨ ਅੱਛਾ ਇਹ ਕੀ ਹੈ ਆਪਣੇ ਪਾਸ ਕੀ ਇਹ ਵੀ ਹੈ ਅੱਛਾ ਇਹ ਵੀ ਜੁੜਾ ਜੁੜਾ ਹੈ ਇਸਕੇ ਕਿਤਨੇ ਪੈਸੇ ਖੈਬਰ ਖਾਨ 90,000 ਰੁਪਇਆ ਜੀ ਖਾਲੀ ਘੋੜੇ ਕਾ ਔਰ ਸੈੱਟ ਕਾ 1,50,000 ਹੈ ਜੀ 1,50,000 ਰੁਪਏ ਦਾ ਜਨਾਬ 1,50,000 ਦਾ ਸੈੱਟ ਅਤੇ ਲਓ ਜਨਾਬ ਖੈਬਰ ਖਾਨ ਦੇ ਕੋਲ ਦੋ ਹੀ ਹੈ ਠੀਕ ਹੈ ਲਓ ਜਨਾਬ ਮਾਸ਼ਾ ਅੱਲਾ ਖੈਬਰ ਖਾਨ ਦੇ ਕੋਲ ਇਹ ਵੀ ਜਾਨਵਰ ਹੈ ਦੁਬਾਰਾ ਫਿਰ ਨੰਬਰ ਨੋਟ ਕਰ ਲਵੋ ਕਮਾਨੀ ਲੱਗੀ ਹੋਈ ਹੈ ਟਾਇਰ ਵੀ ਸਹੀ ਨੇ ਰੇੜਾ ਵੀ ਸਹੀ ਹੈ ਅਤੇ ਨੰਬਰ ਫਿਰ ਨੋਟ ਕਰ ਲਓ ਖੈਬਰ ਖਾਨ ਬਤਾਉਣਾ ਨੰਬਰ ਫਿਰ 0331 63 54 8 41 ਲਓ ਜਨਾਬ ਖੈਬਰ ਖਾਨ ਦੇ ਕੋਲ ਅੱਜ ਦੋ ਸੈੱਟ ਹੈਗੇ ਨੇ ਇੱਕ ਹੈਗਾ ਜੀ ਅਤੇ ਇੱਕ ਉੱਪਰਲੇ ਪਾਸੇ 3,00,000 ਰੁਪਇਆ ਕਿੱਧਰ ਅੱਛਾ ਸਾਈਕਲ ਪੀੜੀ ਇਹ ਸਾਈਕਲ ਪੀੜੀ ਦੇ ਵਿੱਚ ਹੈ ਜੀ ਇਹ ਘੋੜਾ ਅਤੇ ਅੱਛਾ ਕਿਆ ਕਿਆ ਨਾਲ ਹੈ ਬਤਾਓ 40,000 ਰੁਪਏ ਸਾਹ ਦੇ ਪਿੱਤਲ ਵਾਲਾ ਹਾਂ
ਠੀਕ ਹੈ ਲਓ ਜਨਾਬ ਮਾਸ਼ਾਅੱਲਾ ਤੁਹਾਨੂੰ ਚਾਹੀਦਾ ਹੋਵੇ ਰੇਟ ਸ਼ੇਅਰ ਕਰਨਾ ਹੋਵੇ ਤਾਂ ਜਨਾਬ ਤੁਸੀਂ ਕਰ ਸਕਦੇ ਜੇ ਅਤੇ ਇਜਾਜ਼ਤ ਦਿਓ ਜਨਾਬ ਇਨਸ਼ਾਅੱਲਾ ਫਿਰ ਮੁਲਾਕਾਤ ਹੋਵੇਗੀ ਤੁਹਾਡੇ ਨਾਲ ਅੱਲਾ ਹਾਫਿਜ਼ ਫੀ ਮਾਨ ਅੱਲਾ